अपने चौथा फ्रंट आ, मैं वो तो पिछे हाँ, बिल्कुल पिछे नहीं, मैं वो शामिल हाँ। जेडे कांग्रसी भी आ जिन्हें तुम ना ले आ, तो अलावा बहुत सारे MLA होर भी लोग ने जेडे कैप्टन साहब के मूँह तो कह रहे हैं भी असी हूँ कि मूँह लैके जाना। देखो एक गल बड़ी क्लीयर आ, पहला तो मैं ये गल साफ कर दिया भी रले भी है 217 की इलैक्शन च जदों के पटियाले तो महाराजा अमरिंदर सिंह इलैक्शन लड़ रहे थे तो उन्होंने पोजिशन यहोजी सी भी अकाली दल के उम्मीदवार की जमानत जब्त हो गई, लेकिन वह मुड़ के लंबी तो भी जाके लड़े, लंबी तो जाके लड़न का की अर्थ, सिर्फ एक ही गल करके भी वड्डे घर के लीडर ने कांग्रेस दी वोटां आम आदमी नूं ना चलिया जाण ते प्रकाश सिंह बादल सिक्योर होकर जित जाण। महाराजा साहब के केस सीगे अकाली दल के राज वेले इन्होंने वापस लाया, वह भी गल एक साबित करती है भी आपस में रले आ। कुल मैं भी गल कही आ, असी परसों कट्ठे ही ढींसा साहब तो मैं कट्ठे ही उन्होंने भी कहा आ कि सिद्धू नूं हुण होर देर नहीं करनी चाहिए, अगे बहुत देर हो गई आ, उन्हूं फैसला लेना चाहिए आ। जगबाणी टीवी देख रहे सारे दर्शकों का मैं हरप्रीत सिंह जसवाल स्वागत करना। असी गल कर जा रहे हैं नवजोत सिंह सिद्धू की, पंजाब की राजनीति की। लगातार दिन प्रतिदिन पंजाब दे विच राजनीतिक हालात किहो जिहे करवट बदलते जा रहे हैं, आम लोग इस दे नूं लैके अचंभे विच ने अते आशंका विच ने कि आने वाले दिनों दे विच पंजाब की सियासत का भविख की होने वाला अते सियासत किस पासे जाण वाली आ। साडे नाल सियासत दे माहिर सरदार सेवा सिंह सिखवा ने, उन्होंने आप गल करते हैं। सिखवा साहब सब तो पहले थोड़ा स्वागत, बहुत शुक्रिया जी, मेहरबानी। सिखवा साहब, जो पंजाब के इस समय हालात बनते जा रहे हैं कि भावें कि चौथे फ्रंट की गल करिए, सब तो पहला जसी नवजोत सिंह सिद्धू की गल करिए, दो इको शहर के रहने वाले कैप्टन अमरिंदर सिंह अते उन्हां दे नाल नवजोत सिंह सिद्धू एक दूसरे के प्रति करबराहट बोलन लग गए ने जिहड़ा जनतक मंचा तो, तुसीं इस नूं किस तरह? वेखो ये जिहड़ी लड़ाई आ दोवें कांग्रेस पार्टी के वड्डे लीडर ने, जिथों तक महाराजा अमरिंदर सिंह का सवाल है, एक तो राजे महाराजा के खानदान चो, दूसरा दूसरी वारी मुख्यमंत्री बन गया कांग्रेस का वड्डा चेहरा, दूसरा जिहड़ा इस वेले जिहदी पंजाब सब तो वध चर्चा आ नवजोत सिंह सिद्धू, वो पहला तो अपने क्रिकेट के खेत्र दे विच उन्हें सारे संसार च बड़ा वड्डा नाम ना खटिया, फिर टैलीविजन के माध्यम के राही भी उन्हें अपना अच्छा नाम बनाया। जे राजनीति च आया तो राजनीति च आण के भी उन्हें पहला चार वारी MP बनया, MLA बनया, वजीर बनया, उहदी घरवाली MLA बनी, CPS बनी, सो राजनीति जाण के भी उन्हें अच्छा नाम कमाया। दोवें वड्डे लीडर आ, ते कदी एक म्यान विच दो तलवारां नहीं रहियां। हुण वह तो यह समझदा कि कैप्टन अमरिंदर सिंह पे मैं सीनियर आ, उम्र च भी वड्डा आ, अहुदे च भी वड्डा आ, लेकिन अपने जिथों तक नवजोत सिंह सिद्धू की गल आ, वह भी अपने अपने आप च यह समझदा आ कि मैं भी हुण सारे संसार का प्रसिद्ध आदमी हाँ। सो इन्हां दोवां की आपसी लड़ाई जिहड़ी आ पिछले काफ़ी लंबे समय तो चल रही आ, तो यह हुण इन्हां दी हाईकमांड ने फैसला करना आ कि इन्हां दोवां चों एक ही रहना मेरे वेखे कांग्रेस च, जां ते कैप्टन अमरिंदर सिंह रहेगा ते जां सिद्धू रहेगा। अच्छा, आप गल करिए क्रैडिबिलिटी की गल करिए, बहुत वड्डिया एक जिहड़ा कंकलूजन कढ दिता कि दोवां चों एक बंदा रहेगा कांग्रेस के विच। हुण आपां गल करिए, क्योंकि कैप्टन अमरिंदर सिंह ने कल यही गल कही सी कि तुसीं दसो कि तुसीं कांग्रेस के विचों अनुशासनहीलता कर रहे हो, BJP च तुसीं गालां कढ के आए हो, अकाली दल नूं कि अकाली दल दे विच तुसीं लोकां नूं गालां कढ रहे हो, सो आम आदमी पार्टी जिवें उन्हां नूं लैणा चाहुंदी है, ते दूसरे पासे जिहड़ा चौथा फ्रंट जिस दे विच तुसीं भी हिस्सेदार रहे हो, तुसीं भागीदार रहे हो, लेकिन हुण तुसीं उस तों थोड़ा जिहा पिछे हो, ते क्रैडिबिलिटी की रह गई जी बंदे दी, किस पासे जाऊगा, लोक की समझणे इस चीज़? वेखो गल आ, पहली गल तो मैं अपनी गल करां कि तुसीं कहिंदे हो भी जिहड़ा
ਆਪਣੇ ਚੌਥਾ ਫਰੰਟ ਆ, ਮੈਂ ਉਹਦੇ ਤੋਂ ਪਿੱਛੇ ਹਾਂ, ਬਿਲਕੁਲ ਪਿੱਛੇ ਨਹੀਂ, ਮੈਂ ਉਹਦੇ ਵਿੱਚ ਸ਼ਾਮਿਲ ਹਾਂ। ਮੈਂ ਇਸ ਕਰਕੇ ਸ਼ਾਮਿਲ ਹਾਂ ਕਿ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੇ ਕਿ ਜਿਹੜੀਆਂ ਸੋ ਕਾਲਡ ਪੋਲੀਟੀਕਲ ਪਾਰਟੀਆਂ ਨੇ, ਰਵਾਇਤੀ ਪਾਰਟੀਆਂ ਆਪਾਂ ਜਿਹਨਾਂ ਨੂੰ ਕਹਿ ਸਕਦਾ ਹੈ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਪੰਜਾਬ 'ਤੇ ਰਾਜ ਕੀਤਾ, ਭਾਵੇਂ ਉਹ ਕਾਂਗਰਸ ਪਾਰਟੀ ਹੈ ਅਤੇ ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਗਠਬੰਧਨ ਆ, ਲੋਕ ਪੰਜਾਬ ਦੇ ਦੋਵਾਂ ਤੋਂ ਦੁਖੀ ਹੋਏ ਪਏ ਆ। ਉਹ ਦੁਖੀ ਇਸ ਕਰਕੇ ਆ ਕਿ ਦੋਵਾਂ ਹੀ ਇਹ ਭਾਵੇਂ NDA ਅਤੇ ਭਾਵੇਂ UPA ਦੀਆਂ ਸਰਕਾਰਾਂ ਬਣਦੀਆਂ ਰਹੀਆਂ, ਉਹ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਪੂਰੀਆਂ ਨਹੀਂ ਉਤਰੀਆਂ। ਅੱਜ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਇਹਨਾਂ ਦਾ ਕੋਈ ਤੀਸਰਾ ਬਦਲ ਬਣੇ ਜਾਂ ਕੋਈ ਚੌਥਾ ਬਦਲ ਬਣੇ ਜਿਹੜਾ ਪੰਜਾਬ ਦੀ ਹੋਣੀ ਨੂੰ ਸਵਾਰ ਸਕੇ। ਸੋ ਉਹਨਾਂ ਭਾਵਨਾਵਾਂ ਕਰਕੇ ਮੈਂ ਉਸ ਬਦਲ ਦੇ ਵਿੱਚ ਹਾਂ, ਸ਼ਾਮਿਲ ਹਾਂ। ਪਿਛਲਾ ਸਮਾਂ ਥੋੜ੍ਹਾ ਜਿਹਾ ਮੇਰੀ ਸਿਹਤ ਠੀਕ ਨਹੀਂ ਰਹੀ, ਇਸ ਕਰਕੇ ਮੈਂ ਐਕਟਿਵ ਨਹੀਂ ਰਿਹਾ। ਦੂਜੀ ਗੱਲ ਜੋ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੋਵਾਂ 'ਚ ਹੁਣ ਕੀ ਬਣੂ, ਇਹਨਾਂ ਦੀ ਕ੍ਰੈਡੀਬਿਲਿਟੀ ਕੀ ਆ, ਵੇਖੋ ਜਿੱਥੋਂ ਤੱਕ 2002 ਤੋਂ ਲੈ ਕੇ 2007 ਤੱਕ ਮਹਾਰਾਜਾ ਅਮਰਿੰਦਰ ਸਿੰਘ ਦੇ ਰਾਜਨੀਤੀ ਦਾ ਸਵਾਲ ਆ, ਉਹਨਾਂ ਨੇ ਚੰਗਾ ਨਾਂ ਕਮਾਇਆ। ਉਹਨਾਂ ਨੇ ਜਦੋਂ ਰਿਜ਼ਾਈਨ ਕੀਤਾ, ਜਦੋਂ ਐਕਸ਼ਨ ਬਲੂ ਸਟਾਰ ਹੋਇਆ, ਤਾਂ ਉਹ ਇੱਕ ਵਾਰੀ ਹੀਰੋ ਬਣੇ ਪੰਜਾਬ ਦੇ। ਸੋ ਉਹਨਾਂ ਨੇ ਉਹਨਾਂ ਦੀ ਇਸ ਕ੍ਰੈਡੀਬਿਲਿਟੀ ਕਰਕੇ ਹੀ 2017 'ਚ ਕਾਂਗਰਸ ਦਾ ਰਾਜ ਨਹੀਂ ਬਣਿਆ। ਉਹ ਕ੍ਰੈਡੀਬਿਲਿਟੀ ਆ ਮਹਾਰਾਜਾ ਸਾਹਿਬ ਦੀ, ਉਹ ਨਹੀਂ ਰਹੀ ਜਿਹੜੀ ਕਿ ਪਹਿਲਾਂ ਉਹਨਾਂ ਦੀ ਪੁਰਾਣੀ ਛਵੀ ਸੀ। ਤੁਹਾਡੀ ਉਸੇ ਗੱਲ ਨੂੰ ਵੱਡੀ ਕਰੀਏ ਕਿ ਚਾਹੇ ਸ਼ਮਸ਼ੇਰ ਸਿੰਘ ਦੁੱਲੋ ਹੋਵੇ, ਪ੍ਰਤਾਪ ਸਿੰਘ ਬਾਜਵਾ ਹੋਵੇ, ਜਾਂ ਫਿਰ ਇਹਦੇ ਨਾਲ ਗੱਲ ਕਰੀਏ ਰਵਨੀਤ ਬਿੱਟੂ ਦੀ ਗੱਲ ਕਰੀਏ, ਜਾਂ ਹੁਣ ਸੁਖਜਿੰਦਰ ਸਿੰਘ ਰੰਧਾਵਾ ਅਤੇ ਸੁਨੀਲ ਜਾਖੜ, ਸਾਰੇ ਜਿਹੜੇ ਵਿਅਕਤੀ ਨੇ ਖੁੱਲ੍ਹ ਕੇ ਜੇ ਅਸੀਂ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਦੀ ਮੁਖਾਲਫਤ ਕਰ ਰਹੇ ਨੇ, ਉਹਨਾਂ ਦੇ ਖਿਲਾਫ਼ ਬੋਲ ਰਹੇ ਨੇ, ਅਤੇ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੇ ਕੋਈ ਹੱਕ 'ਚ ਕੋਈ ਬੋਲਣ ਵਾਲਾ ਹੈ ਜਾਂ ਫਿਰ ਕਿਲਾ ਢਹਿ ਢੇਰੀ ਹੋਣ ਵੱਲ ਜਾ ਰਹੇ? ਵੇਖੋ ਗੱਲ ਇਹ ਆ ਵੀ ਆਟੇ ਦੇ ਵਿੱਚ ਤਾਂ ਲੂਣ ਗੁਲਜ ਜਾਂਦਾ, ਨਿਰਾ ਲੂਣ ਕਦੀ ਨਹੀਂ ਗੁਲਜਦਾ। 2017 ਦੀ ਇਲੈਕਸ਼ਨ ਦੇ ਵਿੱਚ ਜੋ ਵਾਅਦੇ ਕੈਪਟਨ ਅਮਰਿੰਦਰ ਸਿੰਘ ਨੇ ਕੀਤੇ ਸੀ ਉਹ ਪੂਰੇ ਹੋਣ ਵਾਲੇ ਨਹੀਂ ਸੀ। ਕਿਸਾਨੀ ਦਾ ਕਰਜ਼ਾ ਜਿਹੜਾ ਕਰੀਬ 1,00,000 ਕਰੋੜ ਰੁਪਈਆ ਆ, ਇਹਨਾਂ ਕਿਹਾ ਮੈਂ ਟੋਟਲ ਮਾਫ਼ ਕਰ ਦੂੰ, ਜਿਹੜਾ ਹੋ ਹੀ ਨਹੀਂ ਸੀ ਸਕਦਾ। ਫਿਰ ਸਭ ਤੋਂ ਵੱਡੀ ਗੱਲ, ਇਹਨਾਂ ਨੇ ਕਹੀ ਘਰ ਘਰ ਨੌਕਰੀ ਜਿਹੜੀ ਮਿਲ ਹੀ ਨਹੀਂ ਸਕਦੀ। ਇਹਦੇ ਤੋਂ ਇਲਾਵਾ ਇਹਨਾਂ ਨੇ ਕਿਹਾ ਸੀ ਵੀ ਮੈਂ ਇਹ ਜਿਹੜਾ ਨਸ਼ਾ ਆ ਪੰਜਾਬ ਨੂੰ ਨਸ਼ਾ ਮੁਕਤ ਕਰ ਦੂੰਗਾ। ਮਤਲਬ ਇਹੋ ਜਿਹੀਆਂ ਗੱਲਾਂ ਕਰ ਲਈਆਂ ਜਿਹੜੀਆਂ ਪੂਰੀਆਂ ਹੋਣ ਵਾਲੀਆਂ ਨਹੀਂ ਸਨ। ਕੋਈ ਵੀ ਹੁੰਦਾ ਇਹਨਾਂ ਦੀ ਥਾਂ 'ਤੇ, ਹੋਰ ਵੀ ਕੋਈ ਹੁੰਦਾ, ਉਹਦੇ ਕੋਲ ਵੀ ਇਹ ਪੂਰੀਆਂ ਨਹੀਂ ਸੀ ਹੋਣੀਆਂ। ਅਤੇ ਉਹ ਹੁਣ ਐਡਾ ਵੱਡਾ ਝੂਠ ਜਿਹੜਾ ਹੈ ਉਹ ਪੂਰਾ ਤਾਂ ਹੋ ਨਹੀਂ ਸਕਿਆ। ਇਲੈਕਸ਼ਨ ਸਿਰ 'ਤੇ ਆ ਗਈ ਆ, ਮੁੜ ਕੇ ਫਿਰ ਲੋਕਾਂ ਵਿੱਚ ਜਾਣਾ ਪੈਣਾ। ਜਿਹੜੇ ਕਾਂਗਰਸੀ ਵੀ ਆ, ਜਿਨ੍ਹਾਂ ਦੇ ਤੁਸੀਂ ਨਾਂ ਲਏ ਆ, ਇਹਦੇ ਤੋਂ ਇਲਾਵਾ ਬਹੁਤ ਸਾਰੇ MLA ਹੋਰ ਵੀ ਲੋਕ ਨੇ ਜਿਹੜੇ ਕੈਪਟਨ ਸਾਹਿਬ ਦੇ ਮੂੰਹ 'ਤੇ ਕਹਿ ਰਹੇ ਆ ਵੀ ਅਸੀਂ ਹੁਣ ਕਿਹੜਾ ਮੂੰਹ ਲੈ ਕੇ ਜਾਣਾ। ਬੇਅਦਬੀ ਦਾ ਮੁੱਦਾ ਬਹੁਤ ਵੱਡਾ ਮੁੱਦਾ ਸੀਗਾ, ਔਰ ਇਹਨਾਂ ਕਿਹਾ ਸੀ ਕਿ ਜਿਹੜੇ ਇਹਦੇ ਦੋਸ਼ੀ ਇਹਨਾਂ ਨੂੰ ਫੜ ਕੇ ਅੰਦਰ ਦਿਆਂਗੇ, ਉਹਨਾਂ ਨੂੰ ਸਜਾਵਾਂ ਦਿਆਂਗੇ, ਉਹਦੀ ਪੂਣੀ ਨਹੀਂ ਕੱਤੀ ਗਈ। 4.5 ਸਾਲ ਲੰਘ ਹੈ, ਅਤੇ ਜੋ ਕੁਝ ਹੁਣ ਹਾਈਕੋਰਟ ਦੇ ਨੇ ਫੈਸਲਾ ਦਿੱਤਾ, ਔਰ ਜਿਸ ਢੰਗ ਨਾਲ ਇਸ ਕੇਸ ਨੂੰ ਲਮਕਾਇਆ ਗਿਆ ਅਤੇ ਉਹਦੀ ਸਹੀ ਪੈਰਵਾਈ ਨਹੀਂ ਕੀਤੀ ਗਈ, ਅਤੇ ਰਲ ਮਿਲ ਕੇ ਅਤੇ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪੰਜਾਬ ਦਾ ਬੱਚਾ ਬੱਚਾ ਇਸ ਗੱਲ ਤੋਂ ਜਾਣੂ ਆ। ਅਤੇ ਜਦੋਂ ਹੁਣ ਕਾਂਗਰਸੀ MLA ਵਜ਼ੀਰ ਜਾਂ ਲੀਡਰ ਹੁਣ ਲੋਕਾਂ 'ਚ ਜਾਂਦੇ ਆ, ਅਤੇ ਜਦੋਂ ਉਹ ਚੇਤਾ ਕਰਾਉਂਦੇ ਆ ਵੀ ਤੁਸੀਂ ਤਾਂ ਕਹਿੰਦੇ ਉਹ ਕਰਜ਼ਾ ਮਾਫ਼ ਕਰਨਾ ਹੋਇਆ ਨਹੀਂ, ਤੁਸੀਂ ਕਹਿੰਦੇ ਉਹ ਬੇਅਦਬੀ ਵਾਲੇ ਫੜ ਕੇ ਅੰਦਰ ਦੇਣੇ ਆ, ਉਹਦੀ ਤੁਸੀਂ ਕੀਤਾ ਹੀ ਕੱਖ ਨਹੀਂ। ਪਹਿਲਾਂ ਤਾਂ ਮੈਂ ਇਹ ਗੱਲ ਸਾਫ਼ ਕਰਦਿਆਂ ਵੀ ਰਲੇ ਵੀ ਹੈਗੇ ਆ। 2017 ਦੀ ਇਲੈਕਸ਼ਨ 'ਚ ਜਦੋਂ ਕਿ ਪਟਿਆਲੇ ਤੋਂ ਮਹਾਰਾਜਾ ਅਮਰਿੰਦਰ ਸਿੰਘ ਇਲੈਕਸ਼ਨ ਲੜ ਰਹੇ ਸੀ, ਅਤੇ ਉਹਨਾਂ ਦੀ ਪੋਜੀਸ਼ਨ ਇਹੋ ਜਿਹੀ ਸੀ ਵੀ ਅਕਾਲੀ ਦਲ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋ ਗਈ, ਲੇਕਿਨ ਉਹ ਮੁੜ ਕੇ ਲੰਬੀ ਤੋਂ ਵੀ ਜਾ ਕੇ ਲੜੇ। ਲੰਬੀ ਤੋਂ ਜਾ ਕੇ ਲੜਨ ਦਾ ਕੀ ਅਰਥ ਸੀ? ਸਿਰਫ ਇੱਕ ਹੀ ਗੱਲ ਕਰਕੇ ਵੀ ਵੱਡੇ ਕੱਦ ਦੇ ਲੀਡਰ ਨੇ, ਕਾਂਗਰਸ ਦੀਆਂ ਵੋਟਾਂ ਆਮ ਆਦਮੀ ਨੂੰ ਨਾ ਚਲੀਆਂ ਜਾਣ ਅਤੇ ਪ੍ਰਕਾਸ਼ ਬਾਦਲ ਸਿਕਿਓਰ ਹੋ ਕੇ ਜਿੱਤ ਜਾਣ। ਇਸੇ ਤਰ੍ਹਾਂ ਬਿੱਟੂ ਦਾ ਜਾ ਕੇ ਜਲਾਲਾਬਾਦ ਤੋਂ ਲੜਨਾ ਕਿ ਕਾਂਗਰਸ ਦੀਆਂ ਵੋਟਾਂ ਪੂਰੀਆਂ ਮੈਂ ਲੈ ਜਾਵਾਂ,
ਅਤੇ ਉੱਥੇ ਭਗਵੰਤ ਮਾਨ ਜਿਹੜਾ ਕਿਤੇ ਸੁਖਬੀਰ ਬਾਦਲ ਨੂੰ ਨਾ ਹਰਾ ਦੇ। ਉੱਥੋਂ ਇਹਨਾਂ ਦੀ ਆਪਸੀ ਸਾਂਝ ਜਗ ਜਾਹਰ ਹੋਈ ਆ। ਫਿਰ ਮਹਾਰਾਜਾ ਸਾਹਿਬ ਦੇ ਕੇਸ ਸੀਗੇ ਅਕਾਲੀ ਦਲ ਦੇ ਰਾਜ ਵੇਲੇ ਇਹਨਾਂ ਨੇ ਵਾਪਸ ਲਾਇਆ, ਉਹ ਵੀ ਗੱਲ ਇੱਕ ਸਾਬਤ ਕਰਦੀ ਹੈ ਵੀ ਆਪਸ ਵਿੱਚ ਰਲੇ ਆ। ਅਤੇ ਹੁਣ ਜਿਹੜੀ ਗੱਲ ਉਹ ਕਹਿ ਰਹੇ ਆ ਕਿ ਬੇਅਦਬੀ ਦੀ ਉਂਗਲ ਜਿਹੜੀ ਆ ਉਹ ਬਾਦਲ ਪਰਿਵਾਰ ਵਾਲੇ ਪਾਸੇ ਜਾਂਦੀ ਸੀ, ਇਹ ਇਹਨੂੰ ਇਸ ਕਰਕੇ ਮਹਾਰਾਜਾ ਨੇ ਡਿਲੇ ਕੀਤਾ ਆ। ਔਰ ਇਹੀ ਕਾਰਨ ਆ ਕਿ ਅੱਜ ਕਾਂਗਰਸ ਵਿੱਚ ਤੂਫਾਨ ਆਇਆ ਆ ਕਿ ਇਹ ਹਰ ਬੰਦਾ, ਹਰ MLA, ਹਰ ਵਜ਼ੀਰ, ਹਰ ਕਾਂਗਰਸੀ ਇਹ ਗੱਲ ਕਹਿਣ ਡਿਆ ਪਿਆ ਵੀ ਇਹ ਕਿਹੜਾ ਮੂੰਹ ਲੈ ਕੇ ਲੋਕਾਂ 'ਚ ਆਈਏ, ਉਹ ਆਉਂਦੇ ਆ, ਇਹ ਤਾਂ ਦੋਵੇਂ ਪਰਿਵਾਰ ਰਲੇ ਆ। ਅੱਛਾ, ਜਿਸ ਤਰ੍ਹਾਂ ਗੱਲ ਕਰ ਰਹੇ ਹਾਂ ਕਿ ਬੇਅਦਬੀ ਦੀ ਗੱਲ ਕਰ ਰਹੇ ਹਾਂ, ਵਾਰ ਵਾਰ ਜਿਹੜੀ ਇਹ ਮਸਲਾ ਆ ਰਿਹਾ ਹੈਗਾ ਕਿ ਜਿਵੇਂ ਹੁਣ ਹਾਈਕੋਰਟ, ਮਾਨਯੋਗ ਹਾਈਕੋਰਟ ਦਾ ਫੈਸਲਾ ਆਇਆ ਅਤੇ ਉਹਦੇ ਵਿੱਚ ਕਿਹਾ ਗਿਆ ਕਿ ਇਹ ਜਿਹੜੀ ਸਿੱਟ ਸੀ ਸਹੀ ਮਤਲਬ ਨਹੀਂ ਰਹਿੰਦਾ, ਤਾਂ ਇਸ ਦੇ ਨਾਲ ਕਿਤੇ ਤੁਹਾਨੂੰ ਇਹ ਲੱਗਦਾ ਕਿ ਬਾਦਲ ਪਰਿਵਾਰ ਨੂੰ ਕਿਤੇ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ? ਵੇਖੋ, ਬਾਦਲ ਸਾਹਿਬ ਦੇ ਪਰਿਵਾਰ ਦਾ ਜਿੰਨੇ 9 ਚਲਾਨ ਪੇਸ਼ ਹੋਏ ਆ ਉਹਦੇ ਵਿੱਚ ਕਿਤੇ ਨਾਂ ਨਹੀਂ ਆਇਆ। ਇੱਕ ਚਲਾਨ ਆਖਰੀ ਜਿਹੜਾ ਆਪਣੇ 10ਵਾਂ ਸੀ ਉਹ ਅਜੇ ਪੇਸ਼ ਹੋਣ ਵਾਲਾ ਸੀ, ਉਹਦੇ 'ਚ ਪਤਾ ਨਹੀਂ ਨਾਂ ਆਉਂਦਾ ਕਿ ਨਾ ਆਉਂਦਾ। ਲੇਕਿਨ ਜਿਹੜਾ ਫੈਸਲਾ ਹਾਈਕੋਰਟ ਸਾਹਿਬ ਦੇ ਜੱਜ ਨੇ ਕੀਤਾ ਆ ਉਹਦੇ ਵਿੱਚ ਬਾਦਲ ਪਰਿਵਾਰ ਨੂੰ ਕਲੀਨ ਚਿੱਟ ਦਿੱਤੀ ਆ। ਹੈਰਾਨਗੀ ਦੀ ਗੱਲ ਇਹ ਆ ਵੀ ਨਾ ਤਾਂ ਕਿਸੇ ਨੇ ਉੱਥੇ ਐਪਲੀਕੇਸ਼ਨ ਦਿੱਤੀ ਆ ਵੀ ਸਾਡੇ ਨਾਲ ਨਜਾਇਜ਼ ਹੋ ਰਹੀ ਆ, ਸਾਡੇ ਨਾਲ ਧੱਕਾ ਹੋ ਰਿਹਾ, ਨਾ ਉਹਨਾਂ ਦਾ ਕਿਤੇ ਜਿਹੜੇ ਚਲਾਨ ਪੇਸ਼ ਹੋਏ ਉਹਨਾਂ 'ਚ ਨਾ ਆਇਆ। ਮੈਨੂੰ ਸਮਝ ਨਹੀਂ ਆਈ ਇਸ ਗੱਲ ਦੀ ਕਿ ਮੌਜੂਦਾ ਹਾਈਕੋਰਟ ਦੇ ਜੱਜ ਸਾਹਿਬ ਨੇ ਉਸ ਪਰਿਵਾਰ ਨੂੰ ਕਿਵੇਂ ਇਸ ਫੈਸਲੇ 'ਚ ਇਨਵਾਲਵ ਕੀਤਾ, ਜਦੋਂ ਕਿ ਨਾ ਅਜੇ ਮੁਲਜ਼ਮਾਂ ਦਾ ਖਾਤੇ ਦੇ ਵਿੱਚ ਉਹਨਾਂ ਦਾ ਨਾਂ ਪਿਆ ਅਤੇ ਨਾ ਉਹਨਾਂ ਨੇ ਕੋਈ ਅਰਜ਼ੀ ਹਾਈਕੋਰਟ ਜਾਂ ਕਿਸੇ ਵੀ ਅਦਾਲਤ 'ਚ ਦਿੱਤੀ ਆ ਵੀ ਸਾਡੇ ਨਾਲ ਕੋਈ ਧੱਕਾ ਹੋ ਰਿਹਾ, ਅਤੇ ਉਹਨਾਂ ਨੂੰ ਵੀ ਕਲੀਨ ਚਿੱਟ ਦੇ ਦਿੱਤੀ। ਅਤੇ ਜਿਸ ਹਿਸਾਬ ਦਾ ਇਹ ਫੈਸਲਾ ਆਇਆ ਆ ਇਹ ਬੜੀ ਅਜੀਬੋ ਗਰੀਬ ਹਾਲਾਤ ਜਿਹੜੇ ਪੰਜਾਬ ਦੇ ਬਣ ਗਏ ਆ, ਕਿਉਂਕਿ ਨਾਲ ਹੀ ਜਿਹੜਾ ਸਰਕਾਰੀ ਪੱਖ ਦੇ ਵਕੀਲ ਸੀਗੇ ਜਦੋਂ ਉਹਨਾਂ ਨੇ ਕਹਿ ਦਿੱਤਾ ਵੀ ਜਿਹੜੀ ਪਿਛਲੀ ਸਿੱਟ ਦੀ ਰਿਪੋਰਟ ਆ ਇਹ ਬਾਇਸਡ ਹੈਗੀ ਆ ਅਤੇ ਤੁਸੀਂ ਨਵੀਂ ਸਿੱਟ ਬਣਾ ਕੇ ਅਤੇ ਜਿਹੜਾ ਕੁੰਵਰ ਵਿਜੇ ਪ੍ਰਤਾਪ ਆ ਉਹਨੂੰ ਵਿੱਚੋਂ ਕੱਢ ਕੇ ਅਤੇ ਨਵੀਂ ਸਿੱਟ ਬਣਾ ਕੇ ਫੈਸਲਾ ਦੁਬਾਰਾ ਕਰੋ। 4.5 ਸਾਲਾਂ 'ਚ ਤਾਂ ਜਿਹੜੀ ਸਿੱਟ ਆ ਉਹ ਕਿਸੇ ਸਿੱਟੇ 'ਤੇ ਪਹੁੰਚੀ ਨਹੀਂ ਅਤੇ ਹੁਣ ਜਿਹੜੀ ਨਵੀਂ ਬਣਨੀ ਆ ਉਹ ਐਡੀ ਛੇਤੀ ਕਿੱਦਾਂ ਫੈਸਲਾ ਦੇ ਦੂਗੀ? ਇਸ ਕਰਕੇ ਇਹ ਜਿਹੜੇ ਹਾਲਾਤ ਬਣੇ ਨੇ ਇਹਦੇ ਵਾਸਤੇ ਮੌਜੂਦਾ ਸਰਕਾਰ ਜ਼ਿੰਮੇਵਾਰ ਆ। ਜੋ ਕੁਝ ਨਵਜੋਤ ਸਿੰਘ ਸਿੱਧੂ ਜਾਂ ਦੂਜੇ ਲੋਕ ਕਹਿ ਰਹੇ ਆ ਕਿ ਜੋ ਕੁਝ ਵੀ ਹੋਇਆ ਬੇਅਦਬੀ ਦੇ ਕਾਂਡ ਦੇ ਜਿਹੜੇ ਦੋਸ਼ੀ ਆ ਉਹ ਪਿੰਨ ਪੁਆਇੰਟ ਨਹੀਂ ਹੋਏ, ਉਹਨਾਂ ਨੂੰ ਸਜ਼ਾ ਨਹੀਂ ਮਿਲੀ ਜਾਂ ਇਸ ਕੇਸ ਦੀ ਸਹੀ ਪੈਰਵਾਈ ਨਹੀਂ ਹੋਈ, ਉਹਦੀ ਕਿਸੇ ਨਾ ਕਿਸੇ ਨੂੰ ਜ਼ਿੰਮੇਵਾਰੀ ਤਾਂ ਲੈਣੀ ਬਣਦੀ ਆ ਨਾ। ਔਰ ਉਹਦੀ ਜ਼ਿੰਮੇਵਾਰੀ ਜਿਹੜੀ ਆ ਜਿਹੜਾ ਹੋਮ ਮਿਨਿਸਟਰ ਆ ਜਿਹਨੇ ਪੈਰਵਾਈ ਕਰਨੀ ਆ ਉਹਦੀ ਜ਼ਿੰਮੇਵਾਰੀ ਬਣਨੀ ਆ। ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਜਦੋਂ ਸਿੱਟ ਬਣੀ ਆ ਇਹ ਉਦੋਂ 5 ਮੈਂਬਰ ਬਣੇ ਆ, ਇਹਨਾਂ ਦੀ ਇੱਕ ਦੂਜੇ ਨਾਲ ਕਿਸੇ ਨਾਲ ਵੀ ਨਹੀਂ ਬਣੀ। ਉਦੋਂ ਚਾਹੀਦਾ ਸੀਗਾ ਕਿ ਮਹਾਰਾਜਾ ਸਾਹਿਬ ਬਤੌਰ ਹੋਮ ਮਿਨਿਸਟਰ ਉਹਦੇ 'ਚ ਇੰਟਰਵਿਊਨ ਕਰਦੇ ਵੀ ਮੈਂ 5 ਬੰਦਿਆਂ ਦੀ ਸਿੱਟ ਬਣਾਈ ਆ, ਤੁਸੀਂ ਰਲ ਕੇ ਚੱਲੋ, ਤੁਸੀਂ ਰਲ ਕੇ ਇਸ ਕੇਸ ਦੀ ਪੈਰਵਾਈ ਕਰੋ। ਉਦੋਂ 3 ਬੰਦੇ ਕਿਸੇ ਬਣੇ, 2 ਬੰਦੇ ਕਿਸੇ ਬਣੇ, ਮਤਲਬ ਏਡਾ ਵੱਡਾ ਇਸ਼ੂ ਪੰਜਾਬ ਦਾ। ਔਰ ਮੇਰਾ ਖਿਆਲ ਆ ਵੀ ਸਿੱਖਾਂ ਵਾਸਤੇ ਇਹ ਜਨਮ ਅਤੇ ਮੌਤ ਦਾ ਇਸ਼ੂ ਆ ਅਤੇ ਇਹਨੂੰ ਇਸ ਢੰਗ ਨਾਲ ਇਗਨੋਰ ਕਰਨਾ ਮੈਂ ਸਮਝਦਾ ਵੀ ਇਹ ਬੜੀ ਵੱਡੀ ਨਲਾਇਕੀ ਆ ਸਰਕਾਰ ਦੀ। ਅਤੇ ਇਹ ਜਿਹੜੀ ਗੱਲ ਕਾਂਗਰਸੀ ਕਹਿ ਰਹੇ ਆ ਵੀ ਇਹ ਜ਼ਿੰਮੇਵਾਰੀ ਫਿਕਸ ਕਰੋ ਕਿਹਦੀ ਆ, ਇਹ ਬਿਲਕੁਲ ਗੱਲ ਠੀਕ ਆ, ਇਹ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਆ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅਜਿਹੀਆਂ ਗਲਤੀਆਂ ਸਰਕਾਰ ਵੱਲੋਂ ਨਾ ਕੀਤੀਆਂ ਜਾਣ। ਮਤਲਬ ਜਿਸ ਤਰ੍ਹਾਂ ਦੱਸਿਆ ਕਿ ਹੋਮ ਮਿਨਿਸਟਰ ਦੀ ਜ਼ਿੰਮੇਵਾਰੀ ਬਣ ਜਾਂਦੀ ਆ, ਚਾਹੇ ਕਿ ਉਹ ਉਸ ਸਮੇਂ ਜਦੋਂ ਘਟਨਾ ਹੁੰਦੀ ਆ ਤਾਂ ਉਸ ਸਮੇਂ ਸੁਖਬੀਰ ਸਿੰਘ ਬਾਦਲ ਸੀ ਅਤੇ ਜਦੋਂ ਹੁਣ ਰਿਪੋਰਟ ਪੇਸ਼ ਹੋ ਰਹੀ ਹੈ ਤਾਂ ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਨੇ। ਅੱਛਾ, ਲਾਸਟ ਕੁਐਸਚਨ ਆ ਜੀ ਕਿ ਚੌਥੇ ਫਰੰਟ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਕਿਉਂਕਿ ਸੁਖਦੇਵ ਸਿੰਘ ਢੀਂਡਸਾ ਵੀ ਲਗਾਤਾਰ ਕਹਿ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਸਾਡੇ ਵੱਲ ਆ ਜਾਣ ਅਤੇ ਤੁਸੀਂ ਵੀ ਚਾਹੁੰਦੇ ਹੋ ਕਿ ਨਵਜੋਤ ਸਿੰਘ ਸਿੱਧੂ ਤੁਹਾਡੇ ਨਾਲ ਆ ਜਾਣ? ਬਿਲਕੁਲ, ਮੈਂ ਵੀ ਗੱਲ ਕਹੀ ਆ, ਅਸੀਂ ਪਰਸੋਂ ਇਕੱਠੇ ਹੀ ਸਾਂ, ਢੀਂਡਸਾ ਸਾਹਿਬ ਅਤੇ ਮੈਂ ਇਕੱਠੇ ਹੀ ਸਾਂ। ਉਹਨਾਂ ਨੇ ਵੀ ਕਿਹਾ ਆ ਕਿ ਸਿੱਧੂ ਨੂੰ ਹੁਣ ਹੋਰ ਦੇਰ ਨਹੀਂ ਕਰਨੀ ਚਾਹੀਦੀ, ਅੱਗੇ ਬਹੁਤ ਦੇਰ ਹੋ ਗਈ ਆ, ਉਹਨੂੰ ਫੈਸਲਾ ਲੈਣਾ ਚਾਹੀਦਾ ਆ।
और ये मैं जा ढींसा साहब नहीं कह रहे, पंजाब दे लोकां दी तमन्ना आ कि इत्थे एक ऐसा फ्रंट बने जिहदे विच पंजाब नूं बचाउण वाले लोग होण, ते जो जिस ढंग नाल रवायती पार्टियां ने आपो अपने राज विच इस सूबे दा बेड़ा गर्क कीता आ, वह लोग हुण गाड़ी आउण जिहड़े इस सूबे दी होणी नूं सवार सकण। सो मैं भी ये अपने सिद्धू साहब नूं मशवरा दिंदा आ कि उन्हां नूं हुण होर डिले नहीं करनी चाहीदी, क्योंकि जस्टिस डिलेड जस्टिस डिनाइड। सो इन्ना भी नहीं देर कर दो भी गड्डी लंघ जाए मुड़ के फड़ी ना जाए। सो उन्हां नूं हुण फैसला करके, मैनू आस आ कि सिद्धू दे मन विच पंजाब वास्ते अपने दर्द आ, उन्हें बड़े मौके जड़े ने पंजाब वास्ते छड़े ने, उन्हें अपने निजी फायदे जड़े उन्होंने पिछे किया आ, ते मैं हुण भी उम्मीद करदा आ कि वह पंजाब दे हित च फैसला लैणगे, ते ये चौथा फ्रंट जड़ा आ ये पंजाब विच बन के ते पंजाब दी हुणी नूं सवारेगा। एक लास्ट क्वेश्चन है जी, फिर की हुण मतलब बादलों के नाल, मतलब बादल जो श्रोमणी अकाली दल हैगा उहदे नाल फिर लड़ाई होगी, जां आम आदमी पार्टी नाल होगी, जां फिर बीजेपी नाल होगी, जां कांग्रेस नाल होगी? वेखो ये तो आने वाला जिहड़ा समां यही दसेगा कि किहड़ा किहदे नाल खड़दा आ। लेकिन एक गल बड़ी क्लीयर आ भी जिहड़ियां रवायती पार्टियां ने उह भावें कांग्रेस पार्टी आ, भावें अकाली दल आ, तो भावें भारतीय जनता पार्टी आ, इन्हां नाल तो साडा किसी कीमत ते अलायंस नहीं असीं कर सकते, क्योंकि असीं सिधांतक तौर पर इन्हां नूं अलग होए आ, ते अज वो उस सिधांत ते खड़े आ, असीं उन्हां नूं 1920 वाले सिधांत ते खड़ना चाहुंदे आ। सो इस करके इन्हां नाल तो साडा कोई लेना देना नहीं, लेकिन बाकी जिहड़े पोलीटिकल ग्रुप ने जिहड़े पंजाब नूं बचाउणा चाहुंदे आ, जिन्हां दी सोच पंजाब दे हितैषी दी आ, उह भावें कोई भी आ, भावें उह आम आदमी पार्टी आ, भावें उह बहुजन समाज पार्टी आ, जां होर छोटे छोटे ग्रुप ने, असीं इह कोशिश करांगे कि जिहड़े चंगे आदमी आ उह सारे इक प्लेटफॉर्म ते इकट्ठे होण ते पंजाब दा भला होवे। सो इह सी सरदार सेवा सिंह सिकमा, जो कि मंझे हुए एक माझे दे खिडारी ने, पोलीटिशन के वड्डा पोलीटिक्स के वड्डा नाम रखते हैं, तो उन्होंने वालों दस्या गया कि किस तरह नवजोत सिंह सिद्धू एक वधिया इंसान ने, तो उन्होंने हर कोई क्यों चाहता, क्योंकि वह खुद पंजाब का भला चाहते हैं। इस दे नाल उन्होंने कि दस्या कि एक तलवार के कदे दो तलवारा नहीं रह सकदियां, तलवारा तो एक नवजोत सिंह सिद्धू तो दूसरा कैप्टन अमरिंदर सिंह। इस दे नाल उन्होंने ये भी दस्या कि बेअदबी कांड के लिए किसी ना किसी जी जिम्मेवारी आ जरूर लैनी पवेगी। हाले तक कांग्रेस वालों जिहड़े दोषी सी, कारपोरेट सी, जां जिन्हां दे उत्ते एलीगेशन लगे ने, उन्होंने नहीं फड़िया गया, पुछगिछ नहीं हुई, जिसका खमियाजा इस इलैक्शनां दे विच कांग्रेस नूं अते अकाली दल नूं ते होर भी जेकर कोई दुखी ने तां उन्हां नूं भुगतना ही पवेगा। हरप्रीत सिंह जसवाल, पंजाब केसरी, जगबाणी टीवी, मोहाली।